हाँ जी, सत श्री अकाल जी साਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਤੇ ਦੇਸੀ ਮਕੈਨਿਕ ਸਿੱਧੂ ਤੇ। ਅੱਜ ਤੁਹਾਡੇ ਨਾਲ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਪਣੀ ਹੈਗੀ ਆ ਮਾਜ਼ਦਾ ਲਿਆੜਾ 96 ਮਾਡਲ। ਇਹਦੀ ਚੱਕ ਇੰਜਨ ਲਾਈਟ ਆਨ ਸੀਗੀ ਤੇ ਮਿਸਫਾਇਰ ਦਾ ਕੋਡ ਸੀਗਾ, ਸਿਲੰਡਰ ਨੰਬਰ 4 ਮਿਸਫਾਇਰ ਤੇ ਸਿਲੰਡਰ ਨੰਬਰ 1 ਤੇ ਇਹਦੀ ਆਪਾਂ ਵੈਸੇ ਮੈਂ ਪਹਿਲਾਂ ਦੀ ਵੀਡੀਓ ਬਣਾਈ ਆ, ਮੈਂ ਬਾਅਦ ਚ ਮੈਂ ਕਿਹਾ ਚੱਲ ਵੀਡੀਓ ਬਣਾ ਦਈਏ। ਤੇ ਇਹਦੀ ਕੰਡੀਸ਼ਨ ਕੋਇਲ ਖਰਾਬ ਸੀਗੀ, ਸਪਾਰਕ ਜਾਨੀ ਕਿ ਮਿਸਫਾਇਰ। ਆਹ ਸਿਲੰਡਰ 4 ਹੈ ਇਹਦਾ 1 1 3 2 ਤੇ 4। ਇਹਦੀ ਆਹ ਕੰਡੀਸ਼ਨ ਕੋਇਲ ਹੁੰਦੀ ਆ, ਇਹ ਖਰਾਬ ਸੀ। ਇਹਨੂੰ ਚੈੱਕ ਕਰਨ ਦਾ ਤਰੀਕਾ ਮਤਲਬ ਕਿ ਜੇ ਆਪਾਂ ਇਹਦੀ ਵਾਇਰਿੰਗ ਵਗੈਰਾ ਚੈੱਕ ਕਰਨੀ ਆ ਵੀ ਵਾਇਰਿੰਗ ਸਹੀ ਆ ਆਪਣੀ, ਕੋਇਲ ਆਪਾਂ ਨੂੰ ਪਤਾ ਲੱਗ ਸਕੇ ਵੀ ਕੋਇਲ ਹੀ ਖਰਾਬ ਆ, ਤਾਂ ਇਹਦੇ ਚੈੱਕ ਆਪਾਂ ਨੂੰ 14 ਵੋਲਟ ਦੇ ਆਪਣਾ 12 ਵੋਲਟ ਬੈਟਰੀ ਵੋਲਟ ਇੱਥੇ ਚਾਹੀਦੇ ਆ ਬਲੂ ਵਾਇਰ ਤੇ ਇੱਕ ਆਪਣੀ ਹੈਗੀ ਆ ਵਿਚਾਲੇ ਇਹਦੇ ਤੇ ਇੱਕ ਤੇ ਚਾਹੀਦੇ ਬਲੈਕ ਵਾਇਰ, ਇਹਦੇ ਤੇ ਚਾਹੀਦੀ ਹੈ ਗਰਾਊਂਡ ਤੇ ਇਹਦੇ ਤੇ ਆਪਣਾ ਚਾਹੀਦਾ PCM ਤੋਂ ਸਿਗਨਲ। ਇਹ ਤੁਹਾਨੂੰ ਦਿਖਾਉਣੇ ਬੜਿਆ ਇਹਦੇ ਤੇ ਸਿਗਨਲ ਆਊਗਾ ਜਿਵੇਂ ਛੱਡ ਕੇ 0.23 ਇਹ ਸਿਗਨਲ ਕੰਪਿਊਟਰ ਸਿਗਨਲ ਦੇ ਰਿਹਾ। ਇਹਦਾ ਮਤਲਬ ਆਪਣੀ ਵਾਇਰਿੰਗ ਕੰਪਿਊਟਰ ਸਾਰਾ ਕੁਝ ਸਹੀ ਆ। ਸੈਂਟਰ ਵਾਲੀ ਵਾਇਰ ਚ ਆਊਗਾ ਆਪਣੀ ਗਰਾਊਂਡ, ਕੰਟੀਨਿਊ ਗਰਾਊਂਡ ਤੇ ਇਹਦੇ ਚ ਆਊਗੀ ਆਪਣੀ ਬੈਟਰੀ ਵੋਲਟੇਜ। ਤੇ ਹੁਣ ਗੱਡੀ ਚੱਲਦੀ ਕਰਕੇ 14 ਵੋਲਟ ਆ, ਵੈਸੇ 12 ਵੋਲਟ। ਜਦੋਂ ਗੱਡੀ ਬੰਦ ਗੱਡੀ ਤੇ ਚਾਬੀ ਆਨ ਕਰਕੇ ਇਹਦੇ ਚ 12 ਵੋਲਟ ਚਾਹੀਦੀ ਆ, ਇਹਦੇ ਚ ਗਰਾਊਂਡ ਚਾਹੀਦੀ ਆ ਤੇ ਉਦੋਂ ਇਹਦੇ ਚ ਵੀ ਗਰਾਊਂਡ ਸ਼ੋ ਕਰੂਗੀ। ਗੱਡੀ ਸਟਾਰਟ ਕਰਕੇ ਆਪਾਂ ਨੂੰ ਇਹਦੇ ਚ ਸਿਗਨਲ ਆਊਗਾ। ਤੇ ਇਹ ਆਪਣੀ ਖਰਾਬ ਸੀਗੀ ਤੇ ਚੇਂਜ ਕਰਤੀ ਆ। ਤੇ ਉਸ ਤੋਂ ਬਾਅਦ ਇਹ ਆਪਣਾ ਜਦੋਂ ਇਹਨੂੰ ਕਰਦੇ ਆ ਤੇ ਇਹਦੇ ਚ ਆਪਣਾ ਜਦੋਂ ਉਸ ਤੋਂ ਬਾਅਦ ਆਪਾਂ ਜੇ ਮੇਕ ਸ਼ੋਰ ਕਰ ਲਿਆ ਵੀ ਆਪਣੀ ਵਾਇਰਿੰਗ ਸਹੀ ਆ, ਆਪਣਾ ECU ਸਹੀ ਆ, ਤੇ ਇਹਦੀ ਜਦੋਂ ਆਪਾਂ ਜਿਹੜਾ ਵੀ ਸਿਲੰਡਰ ਮਿਸਫਾਇਰ ਕਰਦਾ ਵਾ ਉਹਦੀ ਆਪਾਂ ਇਦਾਂ ਵਾਇਰ ਕੱਢ ਕੇ ਇਦਾਂ ਚੈੱਕ ਕਰ ਲੈਣਾ। ਆ ਦੇਖੋ ਆਵਾਜ਼ ਸ਼ਾਇਦ ਸੁਣਦੀ ਹੋਣੀ, ਇਹਦੇ ਸਪਾਰਕ ਗੱਡੀ ਚੇਂਜ ਵੀ ਕਰੂਗੀ, ਸਪਾਰਕ ਦੀ ਆਵਾਜ਼ ਸੁਣਦੀ ਆ। ਜੇ ਸਪਾਰਕ ਨਹੀਂ ਕਰਦੀ ਇਹਦਾ ਮਤਲਬ ਜਿਹੜਾ ਸਿਲੰਡਰ ਦੀ ਜਿਵੇਂ ਹੁਣ ਇਹਦੀ ਐਸ ਦੀ ਤੇ 4 ਨੰਬਰ ਦੀ ਸਪਾਰਕ ਨਹੀਂ ਸੀ ਕਰਦੀ, ਆਹ ਦੋ ਕਰਦੇ ਸੀਗੇ, ਆਹ ਨਹੀਂ ਸੀ ਕਰਦੀ। ਤੇ ਇਹ ਤੁਸੀਂ ਉਸ ਤੋਂ ਬਾਅਦ ਚੈੱਕ ਕਰ ਸਕਦੇ ਹੋ ਵੀ ਆਪਣਾ ਇਹ ਆ। ਜਦੋਂ ਆਪਾਂ ਵਾਇਰਿੰਗ ਵਗੈਰਾ ECU ਚੈੱਕ ਕਰਨਾ ਤਾਂ ਉਹ ਆ ਜਿਵੇਂ ਤੁਹਾਨੂੰ ਦੱਸਿਆ ਵਾ, ਇਹ ਇਦਾਂ ਚੈੱਕ ਕਰ ਲੈਣੀ ਆ। ਤੇ ਇਹ ਆਪਾਂ ਪੁਰਾਣੀ ਆ ਸੀਗੀ ਭਾਈ ਇਦਾਂ ਆਉਂਦੀ ਆ। ਇਹਦੇ ਆ ਦੋ ਇਹਦੇ ਵਾਇਰ ਵਾਲੇ ਪਲੱਗ ਤੇ ਦੋ ਇਹਦੇ ਇੱਥੇ 12 ਵੋਲਟ ਦੇ ਹੈਗੇ, 12 ਮਿਲੀਮੀਟਰ ਦੇ ਵੋਲਟ ਇਦਾਂ ਲੱਗਦੀ ਆ ਬੈਕ ਸਾਈਡ ਤੇ। ਆ ਸੀਗਾ ਇਹਦਾ ਆਪਣਾ ਇੱਕ 12 ਵੋਲਟ ਦਾ ਇੱਥੇ ਇੱਕ ਇੱਥੇ ਆ, ਬਸ ਦੋ ਆ ਪਲੱਗ ਆ ਤੇ ਆ ਨਿਕਲ ਜਾਂਦੀ ਆ ਬਾਹਰ। ਇਹਦੇ ਉੱਪਰ ਆ ਲਿਖੇ ਹੋਏ ਆ ਜਿਵੇਂ ਮੰਨ ਲਓ ਆ ਨੰਬਰ 3 ਇਹਦੇ ਪਿਛਲੇ ਆ ਸਾਈਡ ਤੇ ਆ ਲਿਖਿਆ ਹੈ, ਕੈਮਰੇ ਵਿੱਚ ਸ਼ਾਇਦ ਤੁਹਾਨੂੰ ਆਊਗਾ ਸਿਲੰਡਰ ਨੰਬਰ 3 2 1 ਤੇ 4। ਆਪਣੇ ਇਹਦੇ ਸਾਈਡ 1 ਤੇ 4 ਦਾ ਖਰਾਬ ਸੀ, ਪਰ ਇਹ ਇਕੱਠੀ ਪੈਕ ਹੀ ਆਉਂਦਾ ਵਾ। ਤੇ ਪਰ ਉਹ ਮੇਕ ਸ਼ੋਰ ਕਿਉਂਕਿ ਮਹਿੰਗੀ ਬਹੁਤ ਆ, ਇਹਨੂੰ ਇਸ ਕਰਕੇ ਆਪਾਂ ਮੇਕ ਸ਼ੋਰ ਪਹਿਲਾਂ ਕਰਨਾ ਕਿ ਆਪਣੀ ਵਾਇਰਿੰਗ ਸਹੀ ਆ, ਕੰਪਿਊਟਰ ਸਹੀ ਆ ਆਪਣੇ, ਕਿਉਂਕਿ ਵਾਇਰ ਹਾਰਨਸ ਸਹੀ ਹੈ ਕਿ ਉਧਰੋਂ ਕੋਈ ਵਾਇਰ ਤਾਂ ਨਹੀਂ ਟੁੱਟੀ ਹੋਈ। ਜੇ ਉਧਰੋਂ ਕਿਸੇ ਕੋਈ ਵੀ ਜੇ ਮੰਨ ਲਓ ਕੰਪਿਊਟਰ ਤੋਂ ਸਿਗਨਲ ਨਹੀਂ ਆਊਗਾ ਜਾਂ ਗਰਾਊਂਡ ਨਹੀਂ ਆਊਗੀ ਜਾਂ ਇਹਦੇ 'ਚ ਆਪਣੀ ਬੈਟਰੀ ਵੋਲਟੇਜ ਨਹੀਂ ਆਊਗੀ ਤਾਂ ਇਹਨੇ ਫਿਰ ਵੀ ਕੰਮ ਨਹੀਂ ਕਰਨਾ। ਉਹ ਆਪਾਂ ਚੈੱਕ ਕਰਿਆ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਚੈੱਕ ਕਰਿਆ ਸਪਾਰਕ ਤਾਂ ਨਹੀਂ ਕਰਦੀ ਸੀ ਦੋ ਮਿੰਟ ਬਾਅਦ ਜਾਂ ਹਵਾਈ ਨੂੰ ਚੈੱਕ ਕਰਕੇ ਉਹਨਾਂ ਦੀ ਚੇਂਜ ਕਰਕੇ। ਤੇ ਵੀਡੀਓ ਮੈਂ ਕਿਹਾ ਚਲੋ ਪਹਿਲਾਂ ਸੀਗਾ ਹੈ ਨਹੀਂ ਸੀਗਾ ਕੋਈ ਇਰਾਦਾ, ਫਿਰ ਮੈਂ ਕਿਹਾ ਚਲੋ ਬਈ ਵੀਡੀਓ ਬਣਾ ਦਈਏ, ਚਲੋ ਕਿਸੇ ਹੈਲਪ ਹੋ ਜਾਂਦੀ ਹੈ। ਤੇ ਓਕੇ ਜੀ, ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।